رضا شفقت آف لاہور کے بعد جناب علامہ سید عاقل رضا زیدی اور آخر میں ذاکر آل محمد جناب قاضی وسیم عباس خطاب فرمائیں گے. یہ ایک اعلان سن لیں. پرسوں بروز جمعرات 8 بجے شب امام برگاہ جوادیہ اندرون دہلی گیٹ میں سرکار امیر مسلم بن عقیل علیہ السلام کی شب شہادت کے سلسلے میں مجلس عزا ہوگی, جس سے جناب شوکت رضا شوکت جناب علامہ عاقل رضا زیدی خطاب فرمائیں گے. زیب ممبر ہیں جناب بابا سید زرغام عباس بخاری. بسم اللہ بوشا بسم اللہ الرحمن الرحیم. الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين. اللهم صل على محمد وآل محمد وعجل فرج آل محمد. يا رسول الله يا علي يا علي صلوات پڑھو بابا زبولاند. اللہم صلی علی درود. پڑھنا ایک بڑی اہم عبادت ہے, مل کے صلوات پڑھو. اللہم خوشنودی منتظر زمانہ دی خاطر درود بھیجو. اللہم اکھا بند کر کے استقبال روح معصومہ دی خاطر درود بھیجو. اللہم جڑے موالی بیٹھو حیدر اقرار دے مل کے نامی امیر دی گونجو وے حیدر. مہربانی ہاں شریفہ, سب تو پہلے تو میری دعائی نے کہ مولا کائنات تو کل دنیا دے دکھاں تکلیفاں تو محفوظ رکھے. ساری اس نازک دور دیا مجلساں خلاق عالم حقیقی بادشاہ عبادت شمار کرے, شغل شمار نہ کرے. اس نازک دور دے وچ ہر شریف دی عزت محفوظ رہے. مریہ حسین حسین کریں دے, اٹھی ویے علی علی کریں دے, دامن پنجاں تے باہراں دا ہوئے, ہاتھ اساں گنہگاراں دا ہوئے. خدا تعالیٰ بانی ملس خان صاحبان دی پوری وچھائی مولا منظور تے مقبول فرماوے. انہاں لوگاں دے رزق وچ مولا کائنات برکت پاوے. انہاں دے خرچ خراجات نظر نیاز دربار زہرا وچ مولا منظور تے مقبول فرماوے. انہاں دے جتنے بھی مرحومین ان مولا انہاں نوں کروٹ کروٹ جنت نصیب فرماوے. مولا انہاں دے صغیرہ کبیرہ گناہ معاف فرماوے. مولا انہاں دیاں قبراں منور فرماوے. تسا جتنے آئے بیٹھے اس دربار عالیہ چ مولا تہاڈا ٹورایا منظور تے مقبول فرماوے.
ਹੁਣ ਦਰੂਦ ਭੇਜੋ ਆਲੇ ਮੁਹੰਮਦ ਦੀ ਜ਼ਾਤ ਤੇ ਅੱਲਾਹੁਮਾ ਸਲ ਵਸੀਮ ਅਜਮਾ ਸਲਵਾਤ ਸਾਰਿਆਂ ਨੂੰ ਯਾਦ ਹੈ ਮਿਲ ਕੇ ਸਲਵਾਤ ਪੜੋ ਅੱਲਾਹੁਮਾ ਸਲ ਆਲਾ ਹੈ ਇਜਾਜ਼ਤ ਮੈਂ ਪੜ੍ਹਾਈ ਸ਼ੁਰੂ ਕਰਾਂ ਤੁਹਾਡਾ ਵੀ ਹੁਕਮ ਹੈ ਇਦਲਿਆਂ ਦਾ ਪਿਛਲਿਆਂ ਦਾ ਵੀ ਆਰਡਰ ਹੈ ਮੈਂ ਪੜ੍ਹ ਲਵਾਂ ਜੀਓ ਪੈ ਮੈਂ ਮਲੰਗ ਫਕੀਰ ਜਿਹਾ ਸੱਯਦ ਮੇਰੀ ਮਲੰਗਾਨਾ ਜ਼ਾਕਰੀ ਮੇਰੀ ਈਮਾਨ ਉਹ ਯਕੀਨ ਦੀ ਜ਼ਾਕਰੀ ਸਭ ਜ਼ਾਕਿਰ ਮੇਰੇ ਤੋਂ ਅੱਛੇ ਔਰ ਬਿਹਤਰ ਮੈਂ ਹਰ ਦਾ ਦੁਆ ਗੋ ਮੈਂ ਹਰ ਮਹਿਲਾ ਸੱਚ ਅਪੀਲ ਕਰੇਂਦਾ ਰਾਣਾ ਮੁਹੰਮਦ ਔਰ ਅਹਿਲ ਬੈਤ ਮੁਹੰਮਦ ਦੇ ਸਮਝਣ ਦੀ ਕੋਸ਼ਿਸ਼ ਕਰ ਕਿ ਮੁਹੰਮਦ ਔਰ ਆਲੇ ਮੁਹੰਮਦ ਕਿਆ ਹਨ ਅਸਾਂ ਖਲਕੀ ਸੇ ਵਾਸਤੋਂ ਇਹਨਾਂ ਨੂੰ ਪਹਿਚਾਨੀਏ ਸਾਡੀ ਵਜ੍ਹਾ ਤਖਲੀਕੀ ਹੋ ਇਹਨਾਂ ਦਾ ਪਹਿਚਾਨਣਾ ਲੇਕਿਨ ਸਾਡੀ ਕਿ ਮਜਾਲ ਜਿੱਥੇ ਸਾਡੇ ਜ਼ਹਿਨਾਂ ਦੀ ਇੰਤਹਾ ਹੈ ਉੱਥੋਂ ਇਹਨਾਂ ਦੇ ਨੌਕਰਾਂ ਦੀ ਇਬਤਦਾ ਹੈ ਬੜਾ ਸਮਝਦਾਰ ਮਜਮਾ ਤੁਹਾਡੀ ਹਯਾਤੀ ਹੋਵੇ ਜਿੱਥੇ ਨੌਕਰਾਂ ਦੀ ਇੰਤਹਾ ਅੱਗੇ ਸਾਇਕੋਆਂ ਪੰਧਾਂ ਅਤੇ ਉਨ੍ਹਾਂ ਦੀ ਇਬਤਦਾ ਇਹਨਾਂ ਨੂੰ ਜਾਵਣ ਵਾਲੇ ਨਹੀਂ ਪਹਿਚਾਣ ਸਕੇ ਇਹਨਾਂ ਨੂੰ ਸਰਦਾਰੇ ਮਲਾਇਕਾ ਜਿਬਰਾਈਲ ਨਹੀਂ ਸਮਝ ਸਕਿਆ ਜਦੋਂ ਦਰਵਾਜ਼ੇ ਵਾਲੇ ਮੁਹੰਮਦ ਅਤੇ ਜਿਬਰਾਈਲ ਆਉਂਦਾ ਪਤਾ ਹੀ ਨਾ ਉਸ ਲੱਗਦਾ ਅਲੀ ਕਿਹੜਾ ਹੈ ਮੁਹੰਮਦ ਕਿਹੜਾ ਹੈ ਕਿਆ ਬਾਤ ਹੈ ਤੁਹਾਡੀ ਮੌਲਾ ਤੁਹਾਨੂੰ ਵੱਡੇ ਰੰਗ ਹੈਦਾਰੇ ਮੌਲਾ ਤੁਹਾਨੂੰ ਵਸਦਿਆਂ ਰੱਖੇ ਜਿਹਨਾਂ ਨੂੰ ਜਿਬਰਾਈਲ ਨਹੀਂ ਸਮਝ ਸਕਿਆ ਮੇਰੇ ਮਿਹਰਬਾਨ ਹੋ ਅੱਜ ਕੱਲ੍ਹ ਦਾ ਦੋ ਟੱਕੇ ਦਾ ਇਨਸਾਨ ਕੇ ਜਾਣੇ ਸਿਰ ਨਹੀਂ ਹਿਲਾਉਣਾ ਮੂੰਹ ਬੋਲਣਾ ਹੈ ਕਿ ਮੁਹੰਮਦ ਔਰ ਅਹਿਲ ਬੈਤ ਮੁਹੰਮਦ ਕਿਆ ਹਨ ਕੁਛ ਲੋਕ ਬਕਵਾਸ ਬਖਦੇ ਨੇ ਜਿਹੜੇ ਆਦੇ ਨੇ ਸਾਡੇ ਜਾਇਨ ਖੁਦਾ ਜਾਣਦੇ ਸਾਡੇ ਜਾਇਨ ਨਹੀਂ ਅਸਾਂ ਇੰਨਾ ਜਾਇਨ ਇਸੇ ਅਸਾਂ ਇਹਨਾਂ ਦੇ ਨੌਕਰਾਂ ਦੇ ਨੌਕਰਾਂ ਜਾਇਨ ਇਸੇ ਜਿੰਨਾ ਮੂੰਹ ਅੱਜ ਜ਼ਬਾਨਾਂ ਹੋਵੇਨ ਵੱਤ ਨੌਕਰਾਂ ਦੇ ਨੌਕਰਾਂ ਜਾਇਨ ਇਸੇ ਜਵਾਨੋ ਅੱਗੋਂ ਨੌਕਰਾਂ ਦੇ ਨੌਕਰਾਂ ਜਾਇਨ ਇਸੇ ਖੁਦਾ ਜਾਣਦਾ ਇਹਨਾਂ ਦੇ ਨੌਕਰਾਂ ਦਾ ਕਮਾਲ ਇੱਕ ਉਭਰਨ ਨਹੀਂ ਦਿੰਦਾ ਦੁਆ ਲਾਹਣ ਨਹੀਂ ਦਿੰਦਾ ਕਿਆ ਬਾਤ ਹੈ ਤੁਹਾਡੀ ਤੁਹਾਨੂੰ ਮੌਲਾ ਵੱਡੇ ਰੰਗ ਲਾਵੇ ਬਹੁ ਜੀਓ ਤੀਸਰੇ ਬਾਏ ਕਿ ਜੰਨਤ ਵੰਡੀ ਨਾ ਜੀ ਬੋਲੋ ਵੰਡੀ ਨਾ ਇੱਕ ਇਹਨਾਂ ਦੇ ਮਲੰਗਾਂ ਦਾ ਮਲੰਗ ਫਿਰ ਮਲੰਗਾਂ ਦਾ ਮਲੰਗ ਕਾਲੇ ਕੱਪੜਿਆਂ ਲਿਆ ਅੱਗੋਂ ਮਲੰਗਾਂ ਦਾ ਮਲੰਗ ਇਹ ਤੁਹਾਡੇ ਘਰ ਦੀ ਗੱਲ ਹੈ ਮੁਲਤਾਨ ਦੀ ਸ਼ਮਸ ਤਬਰੇਜ਼ ਸ਼ਮਸ ਮਲੰਗ ਹੈ ਫਕੀਰ ਹੈ ਦਰਵੇਸ਼ ਹੈ ਸੱਯਦ ਹੈ ਤੇਰੀ ਹਯਾਤੀ ਹੋਵੇ ਤਾਰੀਖ ਸ਼ਮਸ ਪੜ੍ਹ ਕੇ ਵੇਖੋ ਖਾਣ ਲਈ ਬੋਟੀ ਬੁਣਨੀ ਆਈ ਦਰ ਬਦਰ ਗਿਆ ਜਾ ਕੇ ਅੱਗ ਦਾ ਸਵਾਲ ਕੀਤਾ ਸੱਯਦ ਫਕੀਰ ਸਮਝ ਕੇ ਕਿਸੇ ਆਗੀ ਨਾ ਦਿੱਤੀ ਮਾਦਸਾਂ ਦਾ ਜ਼ਮਾਨਾ ਨਾ ਆਈ ਪੁੱਤਰ ਮੈਂ ਇੱਧਰ ਵੇਖੇ ਮਾਦਸਾਂ ਦਾ ਜ਼ਮਾਨਾ ਨਾ ਆਈ ਜਦੋਂ ਅੱਗ ਨਾ ਮਿਲੀ ਫਕੀਰ ਜਲਾਲ ਚ ਆਇਆ ਸੱਯਦ ਨੇ ਆਪਣੀ ਪਾਵਰ ਇਸਤੇਮਾਲ ਕੀਤੀ ਸੂਰਜ ਦਰ ਜਿੱਟਾ ਗਿਆ ਤੂੰ ਸ਼ਮਸੇ ਮੈਂ ਸ਼ਮਸੇ ਆਲੀ ਹਾਂ ਕਿਆ ਬਾਤ ਹੈ ਤੁਹਾਡੀ ਮੌਲਾ ਤੁਹਾਨੂੰ ਰੰਗ ਲਾਵੇ ਆਬਾਦ ਰਹੋ ਬਿਸਮਿਲ੍ਲਾ ਜੀ ਹੈਦਾਰੇ ਉਹਨਾਂ ਨਾਰਾ ਨਹੀਂ ਮਾਰਿਆ ਹੈਦਾਰੇ ਸੂਰਜ ਲੱਥਾ ਬੋਟੀ ਬੁਨੀ ਸ਼ਮਸ ਤੇ ਕਿਸੇ ਬੰਦੇ ਸਵਾਲ ਕੀਤਾ ਤੇਰਾ ਅਮਲ ਕਿਆ ਹੈ ਵਿਰਧ ਕਿਆ ਹੈ ਵਜ਼ੀਫਾ ਕਿਆ ਹੈ ਫਰਮਾਇਆ ਮੇਰਾ ਸੁਬਹ ਸ਼ਾਮ ਦਾ ਵਿਰਧ ਮੈਂ ਕਿਰੇ ਨਾ ਆਈ ਲਈ ਹੁਣ ਮੈਨੂੰ ਸੋਚ ਕੇ ਦੱਸੋ ਜਿਸ ਦੇ ਨਾਮ ਵਿੱਚ ਇਤਨੀ ਤਾਕਤ ਹੈ ਇੱਕ ਮਲੰਗ ਨਾਮ ਜਪੇਂਦਾ ਸੂਰਜ ਲੈ ਆਉਂਦਾ ਅੱਲਾ ਜਾਣੇ ਉਸ ਆਪਣੇ 'ਚ ਕਿਤਨੀ ਤਾਕਤ ਸੀ ਤੁਹਾਡੀਆਂ ਹਯਾਤੀਆਂ ਹੋਵੇ ਮੌਲਾ ਤੁਹਾਨੂੰ ਰੰਗ ਲਾਵੇ ਸਰਕਾਰ ਜਤੀ ਲਾਲ ਸ਼ੋਬਾਜ਼ ਕਾਲੰਦਾਰ ਮਾਲੀ ਤੇਰਾ ਮੂੰਹ ਫੱਕਦਾ ਪਿਆ ਅਲੀ ਦਾ ਨਾਂ ਲਿਆ ਹੈਦਾਰੇ ਬੰਦਾ ਫਕੀਰਾਂ ਗੱਲਾਂ ਮੈਂ ਫਕੀਰਾਂ ਦੀਆਂ ਕਰੇ ਨਾ ਜੀ ਕਿਸੇ ਨੂੰ ਚੰਗੀਆਂ ਲੱਗਣ ਤੇ ਭਾਵੇਂ ਮੁੱਢੋਂ ਨਾ ਲੱਗਣ ਮੈਂ ਤਾਂ ਕਰਨੀਆਂ ਜਦ ਤੱਕ ਦਮੇ 'ਚ ਦਮ ਹੈ ਕਲੰਦਰ ਸਿਰਫ ਮਲੰਗ ਨਹੀਂ ਮੁਲਤਾਨ ਵਾਲਿਓ ਕਲੰਦਰ ਮੁਜਤਹਿਦ ਆਜ਼ਮ ਹੈ ਕਲੰਦਰ ਨੁਮਾਇੰਦਾ ਇਮਾਮ ਹੈ ਕਲੰਦਰ ਤੋਂ ਸਵਾਲ ਹੋਇਆ ਤੈਨੂੰ ਕਲੰਦਰੀ ਕਿਵੇਂ ਮਿਲੀ ਹੈ ਤੂੰ ਕਲੰਦਰ ਬਣਿਆ ਕਿਵੇਂ ਤੇਰੇ ਸਰ 'ਤੇ ਤਮਾਮ ਫੁਕਰਾ ਦੀ ਦਸਤਾਰ ਹੈ ਪੱਗ ਕਲੰਦਰ ਫਰਮਾਇਦੇ ਨੇ ਜਦੋਂ ਆਈ ਲਈ ਦੀ ਗੱਲੀ ਦਾ ਕੁੱਤਾ ਸਦਾਇਆ ਮੈਨੂੰ ਕਲੰਦਰੀ ਲੱਭ ਗਈ ਹੈ ਕਿਆ ਬਾਤ ਹੈ ਠੀਕ ਇਹ ਆਏ
ਬਹੁ ਜੀਓ। ਮੌਲਾ ਤੁਹਾਨੂੰ ਬੜੇ ਰੰਗ ਲਾਵੇ। ਕਸੀਦੇ ਦਾ ਜੀ ਹੁਕਮ ਹੈ, ਕਸੀਦਾ ਬੜਾ ਪੁਰਾਣਾ ਜਿਹਾ ਜੀ ਜੀ, ਰੂਹ ਵਾਲਾ ਪੜ੍ਹਦੇ ਪਏ ਆ। ਹੁਣ ਰੂਹ ਵਾਲਿਆਂ 'ਤੇ ਪਰਚੇ ਹੋ ਗਏ, ਅੱਲਾ ਕਰੇ ਭਾਈ ਹਾਥੀ ਕਰੇ। ਚਲੋ ਜਨਾਬ, ਮੈਂ ਸੁਣਾਈਨਾ ਮੇਰੇ ਅਜ਼ੀਜ਼ ਦਾ ਹੁਕਮ ਜੀ। ਆ ਅਜ਼ੀਜ਼ ਮੇਰੇ ਦਾ ਹੁਕਮ ਹੈ, ਮੇਰੇ ਵਾਲਿਦ ਸਾਹਿਬ ਕਿਬਲਾ ਦਾ ਲਿਖਿਆ ਹੋਇਆ ਕਸੀਦਾ ਹੈ। ਇਹਨਾਂ ਆਖਿਆ ਵੀ ਉਹ ਜ਼ਰੂਰ ਪੜ੍ਹਨਾ, ਤੇਰੀ ਹਯਾਤੀ ਹੋਵੇ ਤਾਂ ਇੰਤਜ਼ਾਰ ਕੁਝ ਹੀ ਨਾ ਹੋਵੇ। ਬੋਲੇ ਕਰੋ, ਇੰਨੇ ਸਿਰ ਲੋ ਕੇ ਬਾਹਰ ਆਉਂਦੇ ਹੋ ਨਾ, ਇੱਕ ਮਜਲਸ ਇਬਾਦਤ ਹੈ ਜਿਸ ਵਿੱਚ ਬੋਲਣੀ ਇਬਾਦਤ ਹੈ। ਸਾਦਕੇ ਆਲੇ ਮੁਹੰਮਦ ਦਾ ਫਰਮਾਨ ਹੈ, ਜਿਹੜਾ ਬੰਦਾ ਸਾਡੀ ਫਜ਼ੀਲਤ ਸੁਣ ਕੇ ਖੁਸ਼ ਹੋਵੇ ਔਰ ਆਸ਼ਸ਼ ਕਰਕੇ ਦਾਤ ਦੇਵੇ, ਸਾਡੀ ਫਜ਼ੀਲਤ ਦੀ ਗਵਾਹੀ ਦੇਵੇ, ਉਹ ਬੰਦਾ ਆਪਣੀ ਮਾਂ ਦਾ ਸ਼ੁਕਰੀਆ ਅਦਾ ਕਰੇ ਜਾਂ ਉਹ ਹਲਾਲ ਦਾ ਜਾਇਆ ਹੈ। ਤੁਹਾਡੀ ਹਯਾਤ ਜੀਓ ਹੈਦਰੀ। ਬਿਸਮਿਲ੍ਲਾ ਬਾਬਾ ਜੀ, ਮਸਤ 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 ਤੁਹਾਡੀ ਹਯਾਤੀ ਜੀ। ਕਸੀਦਾ ਬੜਾ ਪੁਰਾਣਾ ਹੈ ਜੀ, ਮੈਂ ਡਰ ਤੂੰ ਪੜ੍ਹਿਆ ਹੀ ਕਦੀ ਨਹੀਂ, ਲੇਕਿਨ ਬਾਣੀ ਆ ਕੇ ਹੁਣ ਸਾਡੀ ਜ਼ਿੰਮੇਵਾਰੀ ਹੈ ਪੜ੍ਹ ਸਹੀ। ਤੇਰੀ ਹਯਾਤੀ ਹੋਵੇ, ਮੈਂ ਜ਼ਾਕਿਰ, ਵਾਲਿਦ ਸਾਹਿਬ ਜ਼ਾਕਿਰ, ਦਾਦਾ ਜੀ ਜ਼ਾਕਿਰ, ਉਹਨਾਂ ਦੇ ਵਾਲਿਦ ਵੀ ਜ਼ਾਕਿਰ, ਪੰਜਵੀਂ ਪੁਸ਼ਤ ਹੈ ਸ਼ਬੀਰ ਕੀ ਮਦਾਹੀ ਮੇ। ਜ਼ਬਾਨਾਂ ਹੌਲੀ ਹੁੰਦੀਆਂ ਨਾ, ਸਿਰ ਭਾਰੇ ਹੁੰਦੇ ਨੇ। ਤੁਹਾਡੀ ਹਯਾਤੀ ਹੋਵੇ, ਇਹ ਬੋਲਣ ਦਾ ਕਬਰ 'ਚ ਪਤਾ ਲੱਗਣਾ, ਜਿਸ ਲੱਗਣਾ ਰੱਗਾ ਮੰਗਣੀ ਆ। ਤੁਹਾਡੀ ਹਯਾਤੀ ਹੋਈ, ਹਰ ਸ਼ਾਹੀ ਥਾਂ ਰਾਏ ਵੱਜਣੀ ਹੈ। ਉਹ ਵਾਲਿਦ ਸਾਹਿਬ ਕਿਬਲਾ ਫਰਮਾਉਂਦੇ ਹਨ ਬਈ, ਮੈਂ ਜ਼ਾਕਿਰ ਕੋਈ ਨਾਮ, ਦਾਦਾ ਜੀ ਜ਼ਾਕਿਰ ਹਨ, ਸੈਯਦ ਗੁਲਾਮ ਹਸਨ ਸ਼ਾਹ ਸਾਹਿਬ ਬੋੜੀਆਂ ਵਾਲੇ। ਵਾਲਿਦ ਸਾਹਿਬ ਦਾਦਾ ਜੀ ਕੋਲ ਗਏ, ਫਕੀਰ ਦਰਵੇਸ਼ ਸੈਯਦ ਆਇਨ, ਮੌਲਾ ਤੇਰੇ ਘਰ ਦੇ ਸ਼ਫਾਏ ਕਾਮਲਾ ਜਲਾਤਾ। ਉਹ ਫਰਮਾਉਂਦੇ ਹਨ ਦਾਦਾ ਜੀ ਕੋਲ ਗਏ, ਆਖੇ ਉਹਨੇ ਦੁਆ ਕਰੋ ਮੈਂ ਜ਼ਾਕਿਰ ਬਣ ਵੰਜਾਂ। ਉਹਨਾਂ ਆਖਿਆ ਪੂਰੇ 75 ਸਾਲ ਮੈਂ ਨਵਾਬ ਕਰਬਲਾ ਦੀ ਗੁਲਾਮੀ ਕੀਤੀ ਹੈ, ਜਿਹਨਾਂ ਮੂੰਹ ਜ਼ਬਾਨਾਂ ਹੋਵੇ ਨਾ। ਹੁਸੈਨ ਕਰੀਮ, ਮੌਲਾ ਮੇਰੀ ਤੈਨੂੰ ਪੈਨਸ਼ਨ ਜ਼ਰੂਰ ਦੇਸੀ। ਜਿਹੜੇ ਅਕੀਦੇ ਵਾਲੇ ਬੰਦੇ ਆਏ ਬੈਠੇ ਹੋ, ਇੱਕ ਸਰਕਾਰੀ ਮੁਲਾਜ਼ਮ ਹੋਵੇ, ਉਹ ਰਿਟਾਇਰ ਹੋਵੇ, ਉਹਨੂੰ ਹਕੂਮਤ ਪਾਕਿਸਤਾਨ ਪੈਨਸ਼ਨ ਦਿੰਦੀ ਹੈ, ਠੀਕ ਹੈ ਨਾ ਵੀ? ਬੋਲੇ ਕਰੋ, ਤੁਹਾਡੀ ਹਯਾਤੀ ਹੋਵੇ। ਫਰਮਾਉਂਦੇ ਹਨ ਮੈਂ ਜ਼ਾਕਿਰ ਬਣ ਗਿਆ, ਮੈਂ ਟੁਰ ਪਿਆ, ਉਹ ਦੌਰ ਹੋਰ ਆਈ, ਅੱਜ ਕੱਲ੍ਹ ਵਾਲਾ ਦੌਰ ਨਹੀਂ। ਉਹ ਫਰਮਾਉਂਦੇ ਹਨ ਮੈਂ ਗਿਆ ਉੱਥੇ ਤੁਹਾਡੇ ਇਲਾਕੇ ਜਗ੍ਹਾ ਹਵੇਲੀ ਕੁਰੰਗਾ, ਉੱਥੇ ਉਹਨਾਂ ਪੀਰਾਂ ਦਾ ਨੌਕਰ ਖਲਾਈ ਹੋ ਸਕੇ, ਪੀਰ ਗੁਲਾਮ ਬਾਦਸ਼ਾਹ ਤੂੰ ਕੀ ਦੇ ਬਾਬੇ ਰੇਖ, ਮੈਂ ਜ਼ਾਕਿਰ ਬਣ ਗਿਆ। ਮਹਿਲਾ 'ਚ ਪੜਾ ਉਹਨਾਂ ਕਿ ਨਹੀਂ ਹੋ ਸਕਦੀ। ਸੈਯਦ ਲੈਲਪੁਰ ਗਏ ਹਨ, ਇਹ ਫੈਸਲਾਬਾਦ ਨੂੰ ਪਹਿਲੇ ਲੈਲਪੁਰ ਸਦਿੰਦੇ ਹਨ। ਕਤਾਲਪੁਰ ਗਏ, ਉਹਨਾਂ ਦਾ ਮੈਨੇਜਰ ਖਿਲਾਈ, ਪੀਰ ਤੂੰ ਕਿਤੇ ਬਾਬੇ ਰੇਖ, ਜ਼ਾਕਿਰ ਬਣ ਗਿਆ। ਮਜਲਾ ਸੁਣਨਾ ਕਿ ਨਹੀਂ ਹੋ ਸਕਦੀ। ਫਰਮਾਉਂਦੇ ਹਨ ਘੁੰਡ ਸਰਗਾਣੇ, ਦੰਦੀ ਸਰਗਾਣੇ, ਬੜਜ ਸਰਗਾਣੇ, ਮਜਲਸ ਤਾਂ ਮਜਲਸ ਰਹੀ, ਮੈਨੂੰ ਕਹੀਂ ਰਹਿਣ ਦਾ ਫਲ ਹੀ ਨਾ ਪਵਾਇਆ। ਪੈਸਾ ਇੱਥੇ ਦੋ ਫੜਾ ਚੱਕਰ। ਉਹ ਫਰਮਾਉਂਦੇ ਹਨ ਮੈਂ ਪਾਰ ਟੱਪਿਆ, ਮੈਂ ਅੱਗੇ ਮੱਤਾ ਇੱਦੇ ਕੋਈ ਕਰਾਵੇ ਆ ਇਹ ਸਰਵਾਣੀ ਦੇਰ। ਫਰਮਾਉਂਦੇ ਹਨ ਜਿਹੜੇ ਮੈਂ ਪਾਰ ਟੱਪਿਆ, ਦੂਰ ਮੈਨੂੰ ਅਲਮ ਨਜ਼ਰ ਆਇਆ। ਮਜਮਾ ਨਾ ਬੋਲੇ, ਜ਼ਾਕਿਰ ਨੂੰ ਮਾਲੂਮ ਆਉਂਦਾ ਮੈਂ ਗੁਸਤਾਨ 'ਚ ਖਲਾਂ। ਅੱਲਾ ਤੁਹਾਡੀ ਹਯਾਤੀ ਕਰੇ, ਮੌਲਾ ਤੁਹਾਨੂੰ ਬੜੇ ਰੰਗ ਲਾਵੇ ਸਦਕਾ ਪਾਕਾਂ ਦਾ। ਉਹ ਫਰਮਾਉਂਦੇ ਹਨ ਮੈਂ ਦੂਰੋਂ ਡਿੱਠਾ ਅਲਮ ਨਜ਼ਰ ਆਇਆ, ਸੋਚਦੀਆਂ ਮੈਂ ਕਿਹਾ ਮਹੀਨੇ ਤੋਂ ਪਿੱਛੇ ਮਜਲਸ ਹੋਈ, ਮਜਲਸ ਹੋਸ ਬਾਈ ਕਿਆ ਬਾਤ ਹੈ ਤੁਹਾਡੀ, ਤੁਹਾਨੂੰ ਗਾਜ਼ੀ ਰੰਗ ਲਾਵੇ। ਉਹ ਫਰਮਾਉਂਦੇ ਹਨ ਮੈਂ ਅਲਮ ਦਰ ਮੂੰਹ ਕੀਤਾ ਗਿਆ, ਉਮ ਤਾਂ ਡਿੱਠਾ ਇੱਕ ਝੌਂਪੜੀ ਮਲੰਗਾ ਲਈ, ਉੱਤੇ ਅਲਮ ਅਤੇ ਤੱਲੇ ਮਲੰਗ। ਬਾਈ ਕਿਆ ਤੁਹਾਡੀਆਂ ਯਾਤੀਆਂ। ਫਰਮਾਉਂਦੇ ਹਨ ਮੈਂ ਮਲੰਗ ਨੂੰ ਡਿੱਠਾ, ਮੈਂ ਉਹਨਾਂ ਦੇ ਮਿਸ਼ਨ ਤੋਂ ਵਾਕਿਫ ਹਾਂ। ਮੈਂ ਕਿਹਾ ਸਲਾਮ ਅਲੈਕੁਮ ਯਾ ਅਲੀ ਮਦਾ। ਮਲੰਗ ਆਖਿਆ ਵਾਲੇਕੁਮ ਅਸਲਾਮ ਸ਼ਾਹ ਪੀਰ ਮੌਲਾ ਅਲੀ ਅਲੈਹ ਸਲਾਮ, ਮਦਦ ਹਰ ਘੜੀ ਹਰ ਪਲਕ। ਉਸ ਡਿੱਠਾ ਹੁੱਕਾ ਕਰਵਾ ਬੈ, ਉਸ ਆਖਿਆ ਜ਼ਾਕਿਰ ਹੋ? ਸਾਈਓ ਰੀ ਤਰੀਖਾ ਤਰੀਖਾ ਆਖਿਆ ਜ਼ਾਕਿਰ ਹਾਂ। ਉਹ ਫਰਮਾਉਂਦੇ ਹਨ ਗਰਮੀ ਦਾ ਮੌਸਮ ਆਈ, ਉਸ ਸਨ ਫੂੜ ਵਿਛਾ ਦਿੱਤਾ। ਬਾਬਰੀਆ ਦੇਣ ਸਾ ਉਸ ਫੂੜ 'ਤੇ ਬਹਿ ਗਏ, ਉਸੇ ਗਰਮੀ ਆਈ, ਉਹ ਉੱਠਿਆ ਆਪਣੀ ਝੌਂਪੜੀ ਹੀ ਲੱਗ ਗਿਆ, ਮੈਂ ਜਾਂ ਤਾਂ ਕੋਈ ਸ਼ਰਬਤ ਬਣਾਉਂ ਇਮਾਮ ਦਾ ਜ਼ਾਕਿਰ ਸਮਝ ਕੇ। ਉਹ ਤਾਂ ਜਿਹੜੇ ਜੱਟ ਪਿੱਛੇ ਪਿਆਲਾ ਪੁਰ,
कोई विच बैठो मलंग मैं तो नाराज ना हो बने लैके आ गया खजान जाकिर साहब पियो बाबरे के मलंग पुरबाश सोजिया ना को सोजिया के थक्के वदन ना कुरखती कीती लै जा मलंग ओ मलंग आप अंदर से सट्टी ओ जाके आनंद लुटो भाई मौज लो फरमाइंदे नलक खलाई गेड़ के असं पानी कढ़िया ते पीता ओदा एक होर भिरा आ गया। हाँ ये जदा रले ना एक दो सदन दिन सहेलियां ओ सहेली आई उस अस्सलाम वालेकुम मैं हकीकत बयान कर रहे हैं अस्सलाम वालेकुम या अली मदद उस अगे वालेकुम अस्सलाम शाह पीर मौला अली अलैहिस्सलाम मदद हर घड़ी हर पलक हैं उस अगे के आले बाबा कड़क ली उस अगे खैर बाबा तेव ली उस अगे यार इतने दिन कितने रहे हैं उस अगे मुर्शिद दर गए हम कलंदर तेरी हयाती हो कलंदर वसद हर शे कलंदर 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 पे के रेंदी उस हाल हवाल वंड के उसा के वो कोई होसी ओ ओ उसा के सवा लख उसा के तैयार है उसा के मिनट लगता है हुने तैयार अंदर गया चुटकला चाया भांगदा इन्हां दियां वत अपनियां बोलियां दी दौरे सोटन सदेंदे इने कलम दवात कलम नु जन हाय दरे कलम नु जनाब घुंगरू लगे होए चुटकला सटे होने दवाते च वो जड़ा उत्तू आया उस रगड़ा लाया उस अपनी बोली बोली जड़ा बावे होना ते पटिया बैठा ही ना जिसले उस दे हाथ च मुतार आई उस मत्थे ते वट गतिया ते साईं होना दर वेख के रगड़ा ला क्या कहो अली रब अली रब अली रब बाबे रिसोज ना के उठी हो मजा है साडा अपना मुकद्दर फरमाइंदे आना सा टोर पे उसे मलंग साहब क्या कहे जाकिर साहब तुहानु क्या फरफोट पे आ बाबर आके मैं झट पाऊंगा मुँह तो मार नहीं दिता उस अगे मैं तो तुहानु कुछ नहीं आखिया बाबर कह जा कुछ नहीं आखिया शुरू हो गया अली रब अली रब अली रब भंग पी उन्हें तुहानु किसी गल का पता नहीं उस डिठा साईं होना देर आके पी तुसी कौन हो बाबर आके मैं सैयद हाँ उस अगे सैयद है तो सोना ही वड्डा है उस अगे तेरा केड़ा रब है बाबर आके मेरा वो रब है जिहड़ा अली दा ही खालिक है ਜਿਹੜੇ ਅਲੀ ਵਾਲੇ ਹਲਾਲੀ ਮਵਾਲੀ ਆਏ ਬੈਠੇ ਹੋ ਜਿਹੜਾ ਅਲੀ ਦਾ ਹੀ ਅੱਲਾ ਹੈ ਤੁਹਾਡੀ ਹਯਾਤੀ ਹੋਵੇ ਉਹ ਜਨਾਬ ਮਲੰਗ ਨੇ ਮੁਨਾਜ਼ਰਾ ਸ਼ੁਰੂ ਕਰ ਦਿੱਤਾ ਉਸ ਅੱਗੇ ਵੀ ਮੇਰਾ ਤਾਂ ਅਲੀ ਰੱਬ ਹੈ ਬਾਬਰ ਆਖੇ ਮੇਰਾ ਅੱਲਾ ਰੱਬ ਹੈ ਜੀ ਉਹਨਾਂ ਦਾ ਤਕਰਾਰ ਹੋਇਆ ਜੀ ਉਹ ਵਾਲਿਦ ਸਾਹਿਬ ਨੇ ਉਸ ਗੱਲ ਨੂੰ ਕਸੀਦਾ 'ਚ ਲਿਖਿਆ ਹੁਣ ਗੱਲ ਮਲੰਗ ਦੀ ਕਸੀਦਾ ਸਾਈਂ ਹੋਰਾਂ ਦਾ ਫਰਮਾਇਸ਼ ਇਹਨਾਂ ਦੀ ਕਵੜੀ ਮੈਥੇ ਨਾ ਮੰਜਿਆ ਤੁਹਾਡੀ ਹਯਾਤੀ ਹੋ ਮਿਲ ਕੇ ਦਰੂਦ ਭੇਜੋ ਆਲ ਮੁਹੰਮਦ ਦੀ ਜ਼ਾਤ ਲਹੁ ਦਰੂਦ ਇੱਕ ਐਸੀ ਇਬਾਦਤ ਹੈ ਜਿਸ ਵਿੱਚ ਖੁਦ ਖੁਦਾ ਸ਼ਰੀਕ ਹੈ ਮਿਲ ਕੇ ਸਲਾਵਾਤ ਪੜੋ ਮਿਲ ਕੇ ਅੱਲਾਹ ਅਕੇਲਾ ਵੱਡਾ ਨਾਰਾ ਮਾਰੋ ਜਿਵੇਂ ਅਲੀ ਅਲੀ ਹੈਦਰੀ ਮਿਲ ਕੇ ਨਾਰਾ ਮਾਰੋ ਹੈਦਰੀ ਹੁਣ ਦਰੂਦ ਭੇਜੋ ਆਲ ਮੁਹੰਮਦ ਦੀ ਜ਼ਾਤ ਲਹੁ mere rab da na ali hai tera rab hai kibriya मेरे रब मैं इधर वेखना अली आलिया तेरा मलंगा दा जी मलंग मेरे रब जाकरियां औखियां हैं हुण तां टीणी टीण मटीणी आ गई है हैदर वेख हां ओए तेरा रब मुश्किल चापे दायो में
کا رب مشکل کشا تواڑیاں حیاتیاں کیا بات ہے یار تسا جنت بنا دیتی نوکراں تیرا رب مشکل چپیندا اے میرا رب مشکل کشا تواڑی حیاتی مولا تھن وڈے رنگ لاوے جی ملنگ نے آخیا ہے میں نہیں پیا دا میں ادھر سو لائے لائے ملنگ دی گل ملنگ دا کی دا تیرا نوکرا تیرا رب مشکل چاپ میرا رب مشکل کشا اللہ رنگ لاوے میرے عزیز ہے میرا بیٹا ہے شفقات مولا دی زندگی دراز کرے غازی توانوں وڈے رنگ لاوے بابری اٹھا بابری اکھ ملنگ اوزا کہ جی بابری اکھ نمرود کا پھر اللہ نو تیر مارے آتی بیٹا میں در وے کیوں پوتر پچھلا تو تا ریڈی بیٹھا ہے تیر مارے آتی اتو لگ کے کی آیا تیری حیاتی ہوئے خون بابری آخیا کدی رب دائی خون آیا اولا کیوں ہوئے جو سیاد اے جڑے سمجھدار اڈھائی آئے بیٹھے ہو تواڈی حیاتی ہوئے بڑے سمجھدار بندے بیٹھے ہو ملنگ ویکھ کے کیا دایا دایا او جی وے سٹیا خون لا کے تیر لا تکتی شربت پیوائیں دے ہو تیرا رب دیں دے سزا کیا بات ہے تواڈی یار اے درے تواڈیاں زندگیاں اے آئے لے بیٹا تو ہی نعرہ مار مت یاد ہو بھی اے درے تیرا نوکر میں تیرا نوکر ہاں بابری ویک کے گیا ہے کیا گیا ہے جی شربت پیویں او تیرا رب دیندا اے سزا کیا بات ہے تواڈی یار جیو پے جیڑا بندہ نہیں بولیا کیوں بلائے سیو دے وقت پرانا ذاکر او قابو ہو بے تیری حیات ملانگا کہ بابا جی ہجرت دی رات یاد آئی بابری آخیا کیویں ہائے اس آخیا میرے مشکل کشا بادشاہ نے مرضیاں خرید کر رہی ہیں ہائے اوئے بولے کرو بھوئے نہ مل بیٹھے کرو تیری ہجرت دی رات بستر تے سائیں کے بادشاہ نے مرضیاں خرید کر لیا بسم اللہ جی بابری ایک ملنگ میں سمجھا ملنگ ویکھ کے کیا دیا دیا او میرے نبی
सौदा किया समझदार बंदे खत्मे नबी दी जाते हिजरत दी सौदा किया पाले दिनी दारे तेरे रब दी कोल राजा क्या बात है क्या बात है रब दाना अली है तेरा रब है के बरिया मौला तुम बड़े रंग लावे जड़े रोवन आए हो कि अपने वतन ते बह के बेवतना नो रोवा चिट्टीदारी वाले हर रख हुसैन नो नहीं रो सकते हया ली अख बेहया अख नु क्या पता जो आई ली दी कि मैं लुटींदी रही है हाय कर छुड़िया जो रोवना ने तो तेरी जिंदगी दराज हो जड़े नहीं रोंदे हुसैन दे कुछ नहीं लगते जियो पै मैं गरीब सिंह की दुआ ने थोड़ी हंजु बतूल दी बारगाह च मंजूर तेरी हयाती हो तेरी जवानी सलामत रहे सिला मिले तेरा नौकरा जे मैनू रोके इच्छा ते शेर सुने ना तेरी हयाती होए बानी है मैं लस नौकर हाँ ओए मैं तेरा नौकर हाँ अदे शाजी केड़ा सैयद बाबरिया क्या नकवी उल बुखारी तेरा कुतब केड़ा सैयोरिया क्या हजरत शेरशाह सैयद जलाल कुतबो कमाल सानी है हैदर करार तेरी हयाती होए अगज बुखारी सैयद बैवंश सैयद मैं तेरे पैर घुटा मुठा भरा बाबरी आख्या रोंदा क्यों है उस आखे तू अपनी जात नू नहीं पहचान सकिया हाय बाबरी आख्या किवें जिहड़े जवान आए बैठे हो मलंग दी ढा निकल गई है मलंग रो के किया दया दया ओ तेरे रब दा घर बसाया मेरे रब ने लुटा के गए ओ धी लचा नौकर तेरी हयाती होवे मलंग वे के गया दया दा है ओ तेरे रब दा घर करबला तेरा नौकर
नौकर जी खान साहब बानी महिला जी नौकर हाँ मैं सारी रात फरदा रहा सा जी सैयद नौकर हाँ मलंग वे के किया दया दया ओ तेरे रबी दा घर बसाया मेरे रबी ने लुटा के गए ओ धिया जोगे दी कराया पुत्रा दे सांगा तेरे रब दा नाना हो दा जे ना बने दा करबला या तू ले हौसला नौकर नौकर मैं खत्म कर दीती है पढ़ाई थाई जी बाबा पर तेरा नौकर चिट्टी दाड़िया लिया कोई पोतरे तलो दी हयाती करी मलंग रोके किया दया दया ओ तेरे रबी दा घर बसाया मेरे रबी ने लुटा के गए ओ धिया जाके दी कराया पुत्रा दे सांगा तेरे रब दाना ना हो दा जे ना बने दा करबला खत्म कर दीती है पढ़ाई बड़ी मंजूरी वाली महिलास हो तेरा नौकरा मलंग दी ढा निकल गई है अगला शेर पढ़दा पिया सठे छुड़ेंदा पिया यार बच्चे रो पे ने मौजा ली दी धी दा ए ज़ैनब दे दर देन मलंग दी ढा निकल गई है मलंग रो के किया दया दया ओ तेरे रब दी खलक मारे कोठिया ते चढ़ पथे हो मेरे रब दे बाली हो गए खून दे वेच तारे तारे बताए तेरे रब वाले मारे दिन मेरे दे कर दिन दुआ सामईन मोहतरम ये थे जनाब बाबा सैयद ज़रगाम अब्बास बुखारी तशरीफ़ लाते हैं मद्दाह आले मोहम्मद।